वाहिगुरु जी का खालसा, श्री वाहिगुरु जी की फतेह। हाँ जी, मैं हरकीत कौर, अपने चैनल ते स्वागत है जी। टाइम हैगा का हुण दुपहर दा, सवेर दा मीह भी पै रहा है, पर कम तो बनिया नहीं। मीह च रोटी खा ली, भांडे मांज ले, जस्सू दे पज नाल सारी खा लांगे। लो जी, अज असीं बनावांगे पकौड़े। कौन सी दा गया? वीर दुर्ग तेरे मास्टर जी दा। हेलो, चंगा ठीक। चलो जी, आपां प्याज ते आलू कट ली, बाद च मिल। लो जी, नाल दी नाल ना पालक वाला बीर भी आ गया सी। हजे अपन तो लाया नहीं कुछ भी। सरदार जी कहने गर्मी है, पालक हजे उन्ना छेती होगा, कुछ मस्सा रहा कहने हजे। तो अपने पालक भी लै लिया, बिच पावे पालक, पालक वाले पकौड़े बनावे। प्याज ते आलू इधर ना कस लेने, सारा कुछ मैं कट्ठा ही धोऊं। हरी मिर्च, कद्दू लै लें सब्जी नूं। साढ़े इत्थे सब्जी का भूप नहीं बजा हुआ, बस बहुत महंगी सब्जी आउंदी है। जस्सू कल आ गया सीगा, ते साडे लगे हां पाल तो ते वड लेवांगे हुण। ओच बूट ही लै जणे आपां, मां तो वड लेउंदे चली। चलो, ते अमृत आई हुई सी राजी अमन दा पता लैण। पहलां जस्सू दे पेपर चलदे सीगे, भाबी बागी आपदे पेकी हुण जोत ते नीतू दे पेपर हो गए ने, छुट्टियां सीगियां। ओह कहिंदी चल मम्मी कोल पैण, तूं रहि पी दो दिन। तो जस्सू का कल का जी नहीं लग गया, तो जस्सू उरे आ गया साढ़े कोल। कुछ इन ए हो गया भी मास्टर जी ने स्कूटरी लिया है ना, बच्चे नवी चीज़ का चौ हो जाता है। पर मैं तो यही लगता मसा सीखनगी हौली हौली, कि मैं अज फिर नहीं गिला हो गया है ना, गिले च फिर कह रहे सट बजे सिक्कड़ हो गया, अज फिर नहीं चलाई जानी। हूँ दो छुट्टियां ने, कहूँगे डैडी भी सिख्या इन्हों, ते हुण तक तो बस हजे पेपरां दा करके एक अद्धा गेड़ तो दे आउनी है। जे ताऊ बग जाना फिर तो ताऊ स्कूटरी लै चल, असीं भी गेड़ा ला ला लाँगे। सिंधे स्कूटरी लै चल, सिंधे नाल भी बग जांदियां ने, पता नहीं चलाउंदियां ने, पता नहीं सिंधा चला के लियाउंदा है, ते पता नहीं खेत जा आउंदा गेड़ा लवा लियाउंदा है। जिहड़ा भी कोई खेत जांदा उहनूं कह दिंदे स्कूटरी लै चल, सानूं गेड़ा आ जूगा, पता नहीं चलाउंदियां ने, पता नहीं ना। ਜਿਸੂ ਸਾਰਾ ਪਾਲਕ ਬਾਅਦ ਨਹੀਂ ਹੁੰਦਾ ਇੱਕ ਚੀਰ ਨਹੀਂ ਹੋਰ ਚੀਰ ਲਾਣੀ। ਤੇਰੀ ਮੰਮੀ ਦਾ ਵੀ ਨਹੀਂ ਜੀ ਲੱਗਦਾ ਹੋਣਾ, ਕਰਨ ਵਾਲੀ ਆ ਫੋਨ। ਉਹ ਜਿਸੂ ਆ ਜਾ ਵੀ, ਜਿਸੂ ਆ ਜਾ ਬਾਅਦ ਵਿੱਚ ਫੋਨ ਕਰਦੀ ਆ। ਜਿਸੂ ਵੀ ਨਾ ਜੀ ਉਹ ਵੀ ਨਹੀਂ ਲਾਉਂਦੀ ਹੈਗੀ ਮਰਦ। चलो जी, आप पालक कट ली, सारे ही पा लेने देसी जो खाई जावे, आखन तक रोटी ना पकावे। लो जी, अपने इधर अग बाल ली है, हुण मीह हट गया, अद्धा घंटा मीह ना आवे अपने पकौड़े निकल जाएंगे। यह है जी पालक, धो तो लिया चंगी तरह, पानी निचोड़ लिया। यह है जी प्याज ते आलू, मतलब भांडा छोटा रहूगा अपने। हरी मिर्च, हलवाई वाला काम कर लिया, आ तो रंग बार नहीं।
ਆ ਬੇਸਣ ਸਾਣ ਕੀ ਪਾਇਆ ਹੁੰਦਾ ਜਦੋਂ ਮੈਂ ਸਰਦਾਰ ਜੀ ਲਿਆਉਂਦੇ ਨੇ ਨਾ ਉਹਦੀ ਸਾਣ ਲਾਣੀ ਪ੍ਰਾਤ ਸਾਣ ਕੇ ਹੀ ਸਾਡੇ ਕੰਮ ਨਾ ਬੀਬੀ ਉਹਦੀ ਨਮੇੜ ਦਿੰਦੀ ਆ ਕਹਿੰਦੇ ਫਿਰ ਸਾਣਦੀ ਫਿਰੇਂਗੀ ਉਹਦੀ ਸਾਣ ਕੇ ਰੱਖ ਦਿੰਦੀ ਖਰਾਬ ਹੋ ਗਈ ਜਲਦੀ ਸੁੱਚ ਖਰਾਬ ਹੋ ਗਈ ਸਵੇਰ ਦਾ ਗੀਜ਼ਰ ਆਈ ਚੱਲੀ ਜਾਂਦਾ ਹੈਗਾ ਤੇ ਸਰਦਾਰ ਜੀ ਟੱਪਦੇ ਨੇ ਕਹਿੰਦੇ ਤੁਸੀਂ ਆਈਤੀ ਪਹਿਲਾਂ ਤਾਂ ਬਿਲ ਆ ਗਿਆ 5000 ਆਈਤੀ ਤਾਂ ਕਹਿੰਦਾ ਉਨੀ ਕੁ ਯੂਨਿਟੀ ਮਚਾਉਣੀ ਆ ਬਸ ਬਿਲ ਭਰਨਾ ਨਹੀਂ 600 ਤੋਂ ਕੁ ਯੂਨਿਟ ਨਹੀਂ ਟਪਾਉਣੀ ਲਓ ਜੀ ਇਹਦੇ ਵਿੱਚ ਮਿਰਚ ਪਾ ਦਿੱਤੀ ਹੈ ਲੂਣ ਪਾ ਦਿੱਤਾ 2 ਚਮਚੇ ਫਿਰ ਆਪਾਂ ਨਾ ਖਾ ਕੇ ਦੇਖ ਲਾਂਗੇ ਕੁੱਕ ਪਾਉੜਾ ਬੇਸਣ ਦੇ ਵਿੱਚ 1 ਚਮਚ ਆਪਾਂ ਹਲਦੀ ਦਾ ਪਾ ਦਿੱਤਾ ਜੀਰਾ ਪਾ ਦਿੱਤਾ 2 ਚਮਚ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਪਾਣੀ ਆਪਾਂ ਨਾ ਦੇਖ ਕੇ ਪਾਵਾਂਗੇ ਲਓ ਜੀ ਆਪਾਂ ਪਹਿਲਾਂ ਭੂ ਸ਼ੁਰੂ ਕਰ ਲਿਆ ਬੱਚੀਆਂ ਵੀ ਆਉਣ ਵਾਲੀਆਂ ਨੇ ਸਕੂਲੋਂ ਮਾਂਗਰੀ ਮੈਂ ਆਖਣ ਦਾ ਕੰਮ ਵੀ ਨਿਬੇੜ ਦੂੰ ਤੜਕਾ ਲਾ ਦੂੰਗੀ ਸਬਜ਼ੀ ਨੂੰ ਕੱਦੂ ਬਣਾਵਾਂਗੇ ਸਾਰੀ ਤਿਆਰੀ ਕਰੀ ਪਈ ਹੈ ਮੈਨੂੰ ਫਿਰ ਆਏ ਠੰਡੇ ਠੰਡੇ ਮੌਸਮ 'ਚ ਗਰਮ ਗਰਮ ਪਕੌੜੇ ਖਾਣ ਨੂੰ ਜੀ ਕਰੇ ਅੱਧਾ ਘੰਟਾ ਮੀਂਹ ਨਾ ਆਵੇ ਰੜ ਜਾਣਗੇ ਅੱਧੇ ਘੰਟੇ ਮੀਂਹ ਤਾਂ ਆਪਦੇ ਟਾਈਮ 'ਤੇ ਆਉਣਾ ਹੀ ਹੈ ਕਿਹੜਾ ਦੇ ਡਿੱਗਣ ਲੱਗ ਗਈ ਤਾਂ ਕਣੀ ਇਹ ਅੱਗ ਮਚਾਈ ਤੋਂ ਫਿਰ ਹਟ ਗਈਆਂ ਆ ਗਿਆ ਕਾਦੇ ਵਾਲੇ ਪਕੌੜੇ ਨੇ ਇਹ ਪਾਲਕ ਵਾਲੇ ਆਲੂ ਪਾਲਕ ਆਲੂ ਪਾਲਕ ਵਾਲੇ ਨੇ ਕੰਮ ਕਿੱਥੇ ਸਿੱਖੀ ਹੋਈ ਹੈ ਤੂੰ ਇਹ ਪਕੌੜਿਆਂ ਦਾ ਮੇਰੀ ਮਾਂ ਤੋਂ ਮਾਂ ਤੋਂ ਸਿੱਖੀ ਹੈ ਮਾਂ ਹੀ ਸਿਖਾਉਂਦੀ ਹੈ ਨਾ ਕਹਿੰਦੀ ਨਾਨੀ ਨੇ ਸਿਖਾਈ ਦੀ ਨਾ ਮਾਂ ਹੀ ਸਿਖਾਉਂਦੀ ਹੁੰਦੀ ਹੈ ਨਾਨੀ ਕੋਲ ਕਿਹੜਾ ਮੈਂ ਜਾਂਦੀ ਹੁੰਦੀ ਸੀ ਨਾਲ ਕਿ ਤੇ ਮੈਂ ਬਾਹਰ ਘੱਟ ਗਈ ਹਾਂ ਕੱਲ ਸੋਮਵਾਰ ਕਿ ਛੁੱਟੀ ਕਰਤੀ ਅੱਛਾ ਚਲ ਵਧੀਆ ਵਧੀਆ ਪੁੱਤ ਸੋਮਵਾਰ ਦੀ ਛੁੱਟੀ ਹੈ ਜੀ ਮੇਰਾ ਵੀ ਕੱਲੀ ਦਾ ਟਾਈਮ ਨਹੀਂ ਲੰਘਦਾ ਮਾੜਾ ਜਿਹਾ ਗਰਮ ਹੋ ਜਾਣ ਤੇਲ ਹੋ ਆ ਗਈ ਸਕੂਲੋਂ ਸਵਾਦ ਨਹੀਂ ਆ ਗਈ ਸਵਾਰ ਕੇ ਆਉਣੀ ਕੁੜੇ ਮੈਂ ਤਾਂ ਤੜਕੇ ਨਹੀਂ ਮੱਥਾ ਮਾਰੀ ਜਾਂਦੀ ਵੀ ਮੇਰੇ ਜਵਾਕ ਸਕੂਲ ਆਉਣਗੇ ਜਿੱਥੋਂ ਕਿਉਂ ਹੈ ਨਾ ਤਾਂ ਜੱਕੀਆਂ ਨਹੀਂ ਲੱਗੇ ਸਵਾਦ ਨਹੀਂ ਹਾਂ ਨਾ ਖਾਈ ਜਾਂਦੀਆਂ ਨੇ ਦੇਖ ਲੈ ਜਿੱਥੋਂ ਸਵਾਦ ਨਹੀਂ ਨਾ ਹਵਾਰ ਨਹੀਂ ਬਣਾ ਨਹੀਂ ਕਰਾਰੇ ਜੀ ਕਰਾਰੇ ਜੀ ਘੱਟ ਨੇ ਨਾ ਵਧੀਆ ਜੀ ਮੈਂ ਵੀ ਕਿਹਾ ਸੀਗਾ ਮੈਂ ਵਧੀਆ ਜੀ ਨਹੀਂ ਬਣੇ ਉਹ ਗੱਲ ਕਰਤੀ ਤੁਸੀਂ ਖਾਣ ਵਾਲੇ ਨੂੰ ਸਵਾਦ ਨਾ ਆਇਆ ਕਹਿੰਦੇ ਬੱਕਰੀ ਆਪਣੀ ਜਾਨੋ ਗਈ ਮੇਰੇ ਭਾਣ ਜੀ ਨੂੰ ਪੁੱਛ ਕੇ ਦੇਖੋ ਪੁੱਤ ਕਿਵੇਂ ਨੇ ਭਾਣ ਜਿਹੜਾ ਡਰਦਾ ਹੀ ਕਹੀ ਜਾਂਦਾ ਡਰਦਾ ਹੀ ਕਹੀ ਜਾਂਦਾ ਨਾ ਨਾ ਹੁਣ ਤਾਂ ਵੀ ਮਾਸੀ ਗੁੱਸੇ ਨਾ ਹੋ ਜਾਏ ਕਿਤੇ ਗੁਰਮਣ ਫਿਰ ਵੀ ਬਿੰਦੇ ਬਿੰਦੇ ਕੋਲ ਚੱਕ ਜੇ ਤੂੰ ਸਵਾਦ ਨਹੀਂ ਹਾਂ ਲੈ ਸਵਾਦ ਨਹੀਂ ਕਰੀ ਇਹਦੀ ਸੌਸ ਪਾ ਲਓ ਗੁਰਮਣ ਇੰਨੇ ਕੁ ਸਵਾਦ ਨੇ ਗੁਰਮਣ ਦੀ ਨਾਕਰੀ ਚਲੇ ਗਏ ਮੋੜ ਵਿੱਚ ਹੀ ਘੱਟ ਕਰ ਬਾਲੀਆਂ ਮਿਰਚਾਂ ਨਾਲ ਫਿਰ ਔਖੇ ਹੋਣਗੇ ਬਾਲੀ ਮਿਰਚ ਦਾ ਕੀ ਫਾਇਦਾ ਮੇਰੀ ਜਮਾ ਤਾਂ ਝੱਟ ਨੇ ਬਣਾ ਕੇ ਤੇ ਮੈਂ ਵੀ ਮੋੜ ਵਿੱਚ ਨਾਲੇ ਕਹਿੰਦੇ ਨੂਣ ਮਿਰਚ ਘੱਟ ਹੈ ਭਾਈ ਲੋ ਜੀ ਹੁਣ ਲਾਸਟ ਵਾਰੀ ਮੇਰੀ ਆਈ ਹੈ ਖਾਣ ਦੀ ਸਾਰਿਆਂ ਨੇ ਖਾ ਲਏ ਬਹੁਤ ਵਧੀਆ ਬਣੇ ਨੇ ਕਰਾਰੇ ਕਰਾਰੇ ਜਦੋਂ ਆਪਾਂ ਚੀਜ਼ ਬਣਦੀ ਹੈ ਨਾ ਕਿਸੇ ਪੱਜ ਨਾਲ ਹੀ ਬਣਦੀ ਹੈ ਦੋ ਡੂਢ ਘੰਟਾ ਲੱਗ ਗਿਆ ਕਿ ਤਰ੍ਹਾਂ ਬਣਦੀ ਚੀਜ਼ ਬਣਦੀ ਹੈ ਕਿੰਨੀ ਕੁ ਭੁੱਖ ਲੱਗੀ ਆ ਹੁਣ ਕੋਈ ਭੁੱਖ ਨਹੀਂ ਪਕਾਉਣ ਵਾਲੇ ਨੂੰ ਭੁੱਖ ਨਹੀਂ ਲੱਗਦੀ ਹੁੰਦੀ ਪਲੇਟਾਂ ਦੋ ਖਾ ਗਈ ਇੱਕ ਭੁੱਖ ਨਹੀਂ ਲੱਗਦੀ ਹੁਣ ਤਾਂ ਹਜੇ ਚਾਹ ਤਾਂ 1 ਮਿੰਟ ਹੋਇਆ ਪਾਈ ਮੈਂ 2 ਵਾਰੀ ਪਾ ਦੇ ਤੈਨੂੰ 2 ਪਲੇਟਾਂ ਖਾ ਗਈ ਦਾਲ ਨੂੰ ਤੜਕਾ ਮੈਂ ਲਾ ਦਿੱਤਾ ਸਬਜ਼ੀ ਨੂੰ ਅੱਜ ਬਣਾਇਆ ਆਪਾਂ ਕੱਦੂ
ਮੈਂ ਹੋ ਸੇਕ ਨਾਲੇ ਹੁਣ ਕੱਦੂ ਦੀ ਸਬਜ਼ੀ ਰਿੱਝ ਜੂਗੀ ਚੁੱਲ੍ਹਾ ਭਰਿਆ ਪਿਆ ਕੋਲ ਆ ਨਾ ਬਸ ਹੁਣ ਸੁਖਮਨ ਹੋਰੇ ਵਰਦੀ ਧੋ ਦੂੰਗੀ ਉਹ ਖਾ ਕੇ ਖੇਡਣ ਲੱਗ ਗਏ ਤਿੰਨੇ ਭੈਣ ਭਾਈ ਪਕੌੜੇ ਖਾ ਕੇ ਖੇਡਣ ਲੱਗ ਗਏ ਅਤੇ ਉਹਨਾਂ ਦੀ ਵਰਦੀ ਧੋ ਦੂੰਗੀ ਚਾਹ ਪੀ ਕੇ ਭਾਂਡੇ ਮਾਂਜ ਕੇ ਉਹਨਾਂ ਦੀ ਵਰਦੀ ਧੋ ਦੂੰ ਹਜੇ ਸਵੇਰ ਦੇ ਨਾ ਸਾਡੇ ਮਸ਼ੀਨ 'ਚ ਕੱਪੜੇ ਪੈਣੇ ਸੁੱਕਣੇ ਪਾਉਣ ਵਾਲੇ ਮੈਂ ਹੁਣ ਉੱਚਾ ਜਿਹਾ ਹੋਇਆ ਪਹਿਲਾਂ ਤਾਂ ਮੈਂ ਕੱਪੜਿਆਂ ਨੂੰ ਪਾਣੀ ਕੱਢ ਕੇ ਪਾਉਣੀ ਆ ਭਾਂਡੇ ਮਾਂਜ ਕੇ ਕਿਉਂਕਿ ਹਵਾ ਨਿਕਲ ਜੂਗੀ ਫਿਰ ਕੱਲ੍ਹ ਨੂੰ ਫਿਰ ਚਾਹੀਦੇ ਹੋਣਗੇ ਪਾਉਣ ਨੂੰ ਤਦ ਦੋ ਦੋ ਤਿੰਨ ਤਿੰਨ ਸੂਟ ਹੋ ਜਾਂਦੇ ਨੇ ਧੋਣ ਵਾਲੇ ਹੈ ਨਾ ਮੱਝਾਂ 'ਚ ਅਤੇ ਬਸ ਹੁਣ ਮੈਂ ਚਾਹ ਪੀ ਕੇ ਮੇਰਾ ਕੰਮ ਦੁਬਾਰੇ ਚੱਲ ਚੱਲਦਾ ਕਰਦੀ ਹਾਂ ਹੋਰ ਕੱਪੜੇ ਜਿਹੜੇ ਦਾ ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਦਾ ਐਂਡ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ ਅੱਜ ਦੀ ਵੀਡੀਓ 'ਚ ਇੰਨਾ ਹੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।